अर्जन वैली ने पैर जोड़ के गंडासी मारी, परलों आ जाती जे पुलिस ना होंगी सरकारी। अर्जन का तो ना ही वैसे बहुत घेंट है। हाँ जी दोस्तों, जिहड़े अपने चैनल शौकी जट देखते, पहले तो सारा का स्वागत है जी अपने चैनल से। थोड़ा बहुत धन्यवाद कि अपना चैनल देखते हो, फॉलो करते हो। तो ये बेनती है भी जो देखते हो वीडियो तो सबसक्राइब ही कर लिया जी। तो अब तुम अपने अर्जुन नोवा बारे पूरी डिटेल जानकारी देवे। 2017 मॉडल है ये, तो 2022 तक यदि की परफॉर्मेंस रही, तो की यदि गलबात रही, की यदि रिपेयर रही, वो सारा तुम डिटेल दसा। तो पहली गल तो यह है कि महिंद्रा 605 DI अर्जन नोवो 3 लक्स मॉडल है। 2017 का होली वाले दिन आप लिया, तो उस तो बाद जे आप खूबियां की गल करिए खूबियां ये बहुत ज़्यादा है। रिपेयर यदि है कोई नहीं, बिल्कुल कल सर्विस करवाई है, 5 साल हो गए काम है तो पूरा फुल लें। अज आप इस ब्लॉग के A to Z जानकारी देवे ये की खूबियां तो की कमियाँ। कमियां भी आप पूरी ईमानदारी दसागे, कोई लुको के नहीं रखनी, क्योंकि आपां इहनूं 5 साल वरते आ। अज तक इदां दी कोई वीडियो शायद ही बनी हो जिहदे विच 5 साल का तजर्बा दसा गया हो, क्योंकि नवें दी वीडियो तो हरेक ही बना के पा दिंदा। तो जिहड़ा एक्सपीरियंस है 4-5 साल का चलाउण दा, वह शायद होणगीआं एक दो वीडियो होर भी, पर घट होणगीआं। लोके दी बहुत घेंट है, बहुत सोहना ट्रैक्टर बनाया कंपनी ने, फिनिशिंग बहुत है। तो जिहड़ी इहदी बिल्ड क्वालिटी है वह तो मेरे ख्याल च वर्ल्ड दीआं टॉप मोस्ट कंपनियां दे विच आउंदी है। महिंद्रा इहनू जिहड़ी बनाउण दी सफाई है ट्रैक्टर की, इधरों दिखावे आप जो ब्लाक वगैरह ज उपर शो है, ये बहुत टॉप क्वालिटी की बनाई है। ये कि कोई टोआ ज बंप थोड़ा स्क्रैच कित नहीं दिसूगा, कुछ बिल्कुल क्लीयर एंड कट वधिया शो बनाए। दूसरा आ गया तो जी इधर आ गया, दूसरा यहाँ आ गया कंफर्ट जोन। पहला तो आप फुटरेस्ट की गल करा, जितों आप फुट तो चढ़ते हैं तो दो पौड़ियाँ दतिया, दो पौड़ियाँ करके जी फील आँदी है वो इदा लगता जिमें आप जहाज पर चढ़ते हैं। फिर आगे आ गया जी प्लेटफॉर्म। प्लेटफॉर्म मैनू नहीं लगता भी अजे तक जिन्हें भी प्लेटफॉर्म फ्लैट आए कंपनियां के इन्ना जबरदस्त तो इन्ना खुला डुला प्लेटफॉर्म आया होगा। कंफर्ट ये तो इन्ना ज़्यादा है कि बंदा थकता तो है ही नहीं, जिन्ना मर्जी चलाई जाओ बिल्कुल रिलैक्स बहुत बंदा, कोई अड़िका नहीं लगता किसी किस्म का, बहुत ज़्यादा खुला प्लेटफॉर्म। बाकी लुक है जी हैवी है, मतलब मसल टाइप लुक है, हल्की फुल्की जी लुक नहीं, लुक देख के भी इदा लगता भी वाकई कोई जबरदस्त चीज़ है। तो जिहड़ा इहदा सारा सिस्टम है ऑल ओवर बॉडी है वह भी बहुत स्ट्रोंोंग है। रिपेयर तो यदि 0% है, रिपेयर यदि है ही नहीं गी, कोई टुट भज नहीं, जिन्ना मर्जी इनू तंग कर लो, जिन्ना मर्जी जोर लवा लो, कोई रिपेयर है नहीं यदि। बाकी नंबर आ गया था डीजल खर्चे का। हम डीजल खर्चा लोग कह देंगे भी डीजल खर्चा ज़्यादा, यदा डीजल खर्चा मैं बिल्कुल ईमानदारी दसूँगा भी 8 लीटर घंटे का खाता जी, ये 8 लीटर घंटे का खा के कम भी बहुत ज़्यादा करता है। मान के चलो सारे ट्रैक्टर की जी डीजल एवरेज है, जो आप एकड़ पर ढालीए तो 2.5-2 लीटर ही आँदी होंगी। डीजल खर्चा जोड़ा वो 1.5 to 2 लीटर तक ही होंगे हरेक ट्रैक्टर का एकड़ मगर। तो उस तरीके हूँ तवियां 18 तवियां अपने को 18 तवियां 1 घंटे 4.5 किले तवियां मार दिंदा, 8 लीटर तुसीं ढाल लो 4.5 किलियां ते तो एवरेज देखो की बैठूगी। तो आम तौर पर यह सिर्फ 4x होने करके, 4x का फायदा है भी यह स्लिपिंग तो दिंदा नहीं गा, 4x होने करके वाहन बहुत नबेड़ दिंदा। हाँ देखो कलस्टर वगैरह तो बहुत ज़्यादा सोहना है, मतलब कि आप कह दिए कार वाली फीलिंग है, बहुत सोहना कलस्टर है। जो सुच लाने हैं तो इदा जगदा, बहुत घेंट गलबात लगती है। फ्रंट तो भी तुम देखा तो बहुत हैवी, अपन चलाने बड़ा मज़ा आता है, लम्मा लंझा पूरा है। तो कंफर्ट जोन की तो पहला आप गल की है भी सिरा ही है। तो लिफ्ट तो महिंद्रे की हूँ यह कहना की है, लिफ्ट तो महिंद्रे की टॉप क्लास ही होंगी है, लिफ्ट यदि बहुत ज़्यादा वधिया सेंसिंग है। तो 4x होने करके काम बहुत नबेड़ता। एक गल मेरे होर ही हाल आई है, जदों भी किसी भरा ने हूँ लिया होगा अर्जन नोवो नवा 4x4
ਉਹਦੇ ਵਿੱਚ ਕੀ ਹੈ ਇਹ ਟਰੈਕਟਰ ਹੈਵੀ ਬਹੁਤ ਚੱਲਦੇ ਆ ਇਹਦਾ ਕਾਰਨ ਹੈ ਇਹਦੇ ਗੇਅਰ ਬਹੁਤ ਆ 30 ਗੇਅਰ ਹੈ ਇਹਦੇ 15 ਅੱਗੇ ਨੂੰ ਅਤੇ 15 ਪਿੱਛੇ ਨੂੰ ਇਸ ਕਰਕੇ ਹੁਣ ਇਹਦੇ ਬਲਾਕ ਦੇ ਵਿੱਚ ਗੇਅਰ ਬਾਕਸ ਦੇ ਵਿੱਚ ਗਰਾਰੀਆਂ ਬਹੁਤ ਜ਼ਿਆਦਾ ਹੋ ਜਾਂਦੀਆਂ ਤਾਂ ਉਹ 400-500 ਘੰਟਾ ਟਾਈਟ ਚੱਲ ਸਾਡੇ ਨਾਲ ਵੀ ਇੱਦਾਂ ਹੀ ਹੋਇਆ ਸੀ ਜਦੋਂ ਅਸੀਂ ਲੈ ਕੇ ਆਏ ਇਹ ਅਤੇ ਅਗਲੇ ਦਿਨ ਸ਼ਾਮ ਜੀ ਨੂੰ ਮੈਂ ਜਦੋਂ ਜੋੜਿਆ ਤਵੀਆਂ 'ਤੇ ਅਤੇ ਵੱਡੇ ਭਾਈ ਸਾਹਿਬ ਦਾ ਫੋਨ ਆਇਆ ਬਠਿੰਡੇ ਰਹਿੰਦੇ ਨੇ ਉਹ ਕਹਿੰਦੇ ਵੀ ਕਿ ਅੱਜ ਜੋੜਿਆ ਸੀ ਮੈਂ ਖਾਨ ਜੀ ਕਹਿੰਦੇ ਕਿਵੇਂ ਚੱਲਿਆ ਮੈਂ ਵੀ ਮੈਨੂੰ ਤਾਂ ਐਂ ਲੱਗਿਆ ਵੀ ਆਪਾਂ ਘੋੜਾ ਵੇਚ ਕੇ ਨਾ ਗਧਾ ਲਿਆਉਂਦਾ ਐਕਚੁਅਲ ਗੱਲ ਦੱਸਦਾ ਤੁਹਾਨੂੰ ਬਿਲਕੁਲ ਇਮਾਨਦਾਰੀ ਨਾਲ ਆਪਣੇ ਕੋਲ ਪਹਿਲਾਂ ਸਵਰਾਜ 855 ਸੀ ਕਲੋਸਕਰ ਇੰਜਨ ਦੇ ਵਿੱਚ ਅਤੇ ਉਹ ਕਹਿੰਦੇ ਵੀ ਇੱਦਾਂ ਕਿਵੇਂ ਮੈਂ ਵੀ ਇਹਦਾ ਜ਼ੋਰ ਹੀ ਨਹੀਂ ਲਾਉਂਦਾ ਗਾ ਤਵੀਆਂ 'ਤੇ ਮਰੀ ਜਾਂਦਾ ਰਾਟ ਪਾਈ ਜਾਂਦਾ ਚਲੋ ਹੁੰਦੇ ਹੁੰਦੇ ਮੈਂ ਸਰਵਿਸ ਕਰਾਉਣ ਚਲਾ ਗਿਆ ਜਦੋਂ ਏਜੰਸੀ ਸਰਵਿਸ ਕਰਾਉਣ ਗਿਆ ਅਤੇ ਉੱਥੇ ਭੋਲਾ ਫੋਰਮੈਨ ਬਹੁਤ ਵਧੀਆ ਮਿਸਤਰੀ ਹੈ ਮਹਿੰਦਰਾ ਏਜੰਸੀ ਦਾ ਮੁਕਤਸਰ ਦਾ ਅਤੇ ਉਹਨੇ ਮੈਨੂੰ ਪੁੱਛਿਆ ਕਹਿੰਦਾ ਬਾਈ ਜੀ ਕਿਵੇਂ ਚੱਲਦਾ 50 ਘੰਟੇ ਬਾਅਦ ਗਏ ਸੀ ਅਤੇ ਮੈਂ ਉਹਨੂੰ ਕਿਹਾ ਮੈਂ ਕਿਹਾ ਯਾਰ ਵੀ ਭੋਲੇ ਸਾਨੂੰ ਐਕਚੁਅਲ ਤੈਨੂੰ ਸਹੀ ਗੱਲ ਦੱਸਾਂ ਵੀ ਸਾਨੂੰ ਇਹ ਲੱਗਦਾ ਵੀ ਅਸੀਂ ਘੋੜਾ ਵੇਚ ਕੇ ਨਾ ਗਧਾ ਲੈ ਲਿਆ ਅਤੇ ਉਹ ਹੱਸਿਆ ਉਹ ਕਹਿੰਦਾ ਨਹੀਂ ਬਾਈ ਜੀ ਇੱਦਾਂ ਤਾਂ ਨਹੀਂ ਗਿਆ ਯਾਰ ਟਰੈਕਟਰ ਤਾਂ ਸਵਰਾਜ ਤੋਂ ਤਾਂ ਇਹ ਬਹੁਤ ਤਕੜਾ ਹੈ ਪਾਵਰ ਦੇ ਵਿੱਚ ਵੈਸੇ ਵੀ ਇੰਜਨ ਤਕੜਾ ਉਹਦਾ ਅਤੇ ਫਿਰ ਉਹਨੇ ਕਿਹਾ ਵੀ ਕਹਿੰਦਾ ਵੀ ਮੈਂ ਸਰਵਿਸ ਕਰਦਾ ਹੁਣ ਇਹਦੀ ਜੋ ਕਿ ਮਾੜੀ ਮੋਟੀ ਸੈਟਿੰਗ ਕਰਨ ਵਾਲੀ ਕਰ ਦਿੰਦਾ ਪਰ ਤੁਸੀਂ 400 ਘੰਟਾ ਮੇਰੀ ਮੰਨ ਕੇ 400 ਘੰਟਾ ਕੋਈ ਕੰਪਲੇਂਟ ਨਾ ਕਰਿਓ 400 ਘੰਟੇ ਬਾਅਦ ਜੇ ਟਰੈਕਟਰ ਫਿਰ ਵੀ ਨਾ ਖੁੱਲ੍ਹਿਆ ਫਿਰ ਮੈਨੂੰ ਦੱਸਿਓ ਫਿਰ ਆਪਾਂ ਇਹਦਾ ਕੋਈ ਹੋਰ ਹੱਲ ਕਰਾਂਗੇ ਅਤੇ ਹੋਇਆ ਵੀ ਇੱਦਾਂ ਹੀ ਉਹਨੇ ਸਾਨੂੰ ਕਹਿਤਾ ਸੀ ਵੀ ਟੁੱਟ ਜੇ ਭੱਜ ਜੇ ਜੋ ਮਰਜ਼ੀ ਹੋ ਜੇ ਬਸ ਇਹਨੂੰ ਨਾ ਪੂਰਾ 400 ਘੰਟਾ ਫੁੱਲ ਲੋਡ 'ਤੇ ਲਾਈ ਰੱਖੋ ਫਿਰ ਅਸੀਂ ਇੱਦਾਂ ਹੀ ਕੀਤਾ ਅਤੇ 400 ਘੰਟੇ ਤੋਂ ਪਹਿਲਾਂ ਹੀ ਵੈਸੇ ਖੁੱਲ੍ਹ ਗਿਆ ਸੀ ਇਹ 200-250 ਘੰਟਾ ਚੱਲਣ ਤੋਂ ਬਾਅਦ ਹੀ ਮਤਲਬ ਇੰਜਨ ਪੂਰਾ ਰਮਾ ਹੋ ਗਿਆ ਸੀ ਅਤੇ ਗੇਅਰ ਬਾਕਸ ਵਗੈਰਾ ਥੋੜ੍ਹਾ ਰੈਲਾ ਹੋ ਗਿਆ ਸੀ ਅਤੇ ਫਿਰ ਇਹ ਪਹਿਲੇ ਜਿੱਥੇ ਪਹਿਲੇ ਹਾਈ 'ਚ ਤਵੀਆਂ ਨੇ ਖਿੱਚਦਾ ਸੀ ਪਹਿਲਾਂ ਫਿਰ ਇਹ ਤੀਜੇ ਮੀਡੀਅਮ 'ਚ ਵੀ ਮਤਲਬ ਪੂਰਾ ਭੱਜਦਾ ਸੀ ਤਵੀਆਂ ਲੈ ਕੇ ਕੋਈ ਪਰਵਾਹ ਨਹੀਂ ਕਰਦਾ ਸੀ ਇਸ ਕਰਕੇ ਜਿਹੜੇ ਮੇਰੇ ਭਰਾਵਾਂ ਨੇ ਨਵਾਂ ਅਰਜਨ ਨੋਵਲ ਲਿਆਂਦਾ ਹੈ ਨਾ ਉਹ ਇਸ ਗੱਲੋਂ ਘਬਰਾਉਣਾ ਵੀ ਬੜਾ ਹੈਵੀ ਚੱਲਦਾ ਹੈ ਜਾਂ ਇਹ ਜ਼ੋਰ ਨਹੀਂ ਲਾਉਂਦਾ 300-400 ਘੰਟਾ ਚੱਲਣ ਤੋਂ ਬਾਅਦ ਹੀ ਇਹ ਆਪਦੀ ਪੂਰੀ ਸੈਟਿੰਗ 'ਤੇ ਆਉਂਦਾ ਇਸ ਕਰਕੇ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਬਹੁਤ ਵਧੀਆ ਟਰੈਕਟਰ ਬਹਿ ਕਿਸੇ ਤੋਂ ਬਹੁਤ ਮਜ਼ਬੂਤ ਹੈ ਟਰੈਕਟਰ ਅਤੇ ਤੁਸੀਂ ਦੇਖ ਲਓ ਵੀ 5 ਸਾਲ ਹੋ ਗਏ ਇਹਦੀ ਫਿਨਿਸ਼ਿੰਗ ਕਿੰਨੀ ਵਧੀਆ ਪਈ ਆਹ ਫਲੈਪਸ ਹਾਂ ਆਹ ਫਲੈਪਸ ਜਿਹੜੇ ਇੱਥੇ ਲੱਗੇ ਹੁੰਦੇ ਆ ਨਾ ਸਿਲਵਰ ਕਲਰ ਦੇ ਉਹਦੀ ਇੱਕ ਕੰਪਲੇਂਟ ਹੈਗੀ ਹੈ ਉਹ ਵਾਈਬ੍ਰੇਟ ਬਹੁਤ ਕਰਦੇ ਆ ਜਦੋਂ ਟਰੈਕਟਰ ਚੱਲਦਾ ਨਾ ਸਲੋ 'ਤੇ ਜਾਂ ਅੱਧ ਕਰੇਸ 'ਤੇ ਤਾਂ ਉਹ ਫੜਕਾ ਬੜਾ ਕਰਦੇ ਇਸ ਕਰਕੇ ਅਸੀਂ ਆਹ ਫਲੈਪ ਲਾ ਕੇ ਰੱਖਦੇ ਸੀ ਘਰੇ ਅਤੇ ਇਹ ਇੱਕ ਮੈਂ ਕੰਪਨੀ ਨੂੰ ਵੈਸੇ ਸਰਵਿਸ ਕਰਾਉਣ ਗਿਆ ਸੀ ਉਦੋਂ ਮੈਂ ਦੱਸਿਆ ਵੀ ਸੀ ਭਾਈ ਇਹ ਤੁਹਾਡੀ ਵੱਡੀ ਘਾਟ ਹੈ ਇਹਦੇ ਵਿੱਚ ਨਾ ਨਟ ਲੱਗ ਕੇ ਕਸੇ ਜਾਣੇ ਚਾਹੀਦੇ ਆ ਇਹ ਬਾਕੀ ਫਿਨਿਸ਼ਿੰਗ ਦੀ ਗੱਲ ਕਰੀਏ ਫਿਨਿਸ਼ਿੰਗ ਦਾ ਕਿਆ ਬਾਤ ਹੈ 5 ਸਾਲ ਹੋ ਗਏ ਹਜੇ ਤੱਕ ਤੁਸੀਂ ਦੇਖ ਲਓ ਟਰੈਕਟਰ ਦੀ ਹਾਲਤ ਕੰਡੀਸ਼ਨ ਕਿੰਨੀ ਸੋਹਣੀ ਪਈ ਹੈ ਕਿਤੋਂ ਕੋਈ ਰੰਗ ਫੇਟ ਨਹੀਂ ਹੋਇਆ ਕੋਈ ਇੱਦਾਂ ਦੀ ਕੋਈ ਹੋਰ ਗੱਲਬਾਤ ਨਹੀਂ ਗੀ ਅਤੇ ਨਾਲੇ ਅਸੀਂ ਸਾਡੀ ਚਲਾਈ ਵੀ ਬਹੁਤ ਖਤਰਨਾਕ ਹੈ ਡਰਾਈਵਰ ਸਾਡੇ ਪੂਰੇ ਹੀ ਸਿਰੇ ਦੇ ਆ ਜਿੱਦਣ ਨੂੰ ਸਿੜਤਾ ਬਸ ਹਿੱਸਿਆਂ ਵਗੈਰਾ ਦੀ ਗੱਲਬਾਤ ਹੈ ਇਹ ਤਾਂ ਬਹੁਤ ਵੀਡੀਓ ਪਈਆਂ ਵੀ ਇਹਦੇ 'ਚ ਫਰੰਟ ਵੀ ਅਤੇ ਬੈਕ ਵੀ ਕਰਾਰੋ ਦਾ ਹਿੱਸਾ ਹੁੰਦਾ ਅਤੇ ਇੱਕ ਵੱਡੀ ਗੱਲ ਇਹਦੇ ਵਿੱਚ ਮਹਿੰਦਰਾ 'ਚ ਇਹ ਹੈ ਮਹਿੰਦਰਾ ਇੰਜਨ ਵੀ ਆਪਦਾ ਬਣਾਉਂਦਾ ਨਹੀਂ ਆਮ ਤੌਰ 'ਤੇ ਜ਼ਿਆਦਾਤਰ ਕੰਪਨੀਆਂ ਦੇ ਵਿੱਚ ਇਹ ਹੁੰਦਾ ਵੀ ਸਿਰਫ ਲੋਗੋ ਹੀ ਲੱਗਿਆ ਹੁੰਦਾ ਕੰਪਨੀ ਦਾ ਅਤੇ ਬਾਕੀ ਸਮਾਨ ਸਾਰਾ ਹੀ ਜੋੜ ਤੋੜ ਕਰਕੇ ਲਾਇਆ ਹੁੰਦਾ ਇਹਦੇ ਵਿੱਚ ਇੰਜਨ ਵੀ ਜਿਹੜਾ ਉਹ ਮਹਿੰਦਰੇ ਦਾ ਆਪਦਾ ਬਣਾਇਆ ਹੋਇਆ ਇਹਦੇ ਨਾਲ ਦੋਸਤੋ ਸ਼ੇਅਰ ਕਰਨੀ ਚਾਹੂੰਗਾ ਵੀ ਇਹ ਆਪਦੇ ਨਾ ਜਿਹੜਾ 4x ਟਰੈਕਟਰ ਹੈ ਇਹ ਆਪਦੇ ਫਰੰਟ ਟਾਇਰ ਜ਼ਿਆਦਾ ਘਸਾਉਂਦਾ ਅਤੇ ਬੈਕ ਵਾਲੇ ਟਾਇਰ ਤਾਂ ਬਸ ਐਂ ਨਾ ਮਾਤਰ ਹੀ ਰੱਖੋ ਜਾਂ 5 ਸਾਲਾਂ ਦੇ ਵਿੱਚ ਤੁਸੀਂ ਦੇਖ ਲਓ ਵੀ 75-80 ਪੈਸੇ ਟਾਇਰ ਹਜੇ ਵੀ ਪਏ ਹੈ ਅਤੇ ਫਰੰਟ ਵਾਲੇ ਟਾਇਰ ਤਾਂ ਇਹ 90 ਪੈਸੇ ਖਾ ਗਿਆ ਉਹਦਾ ਰੀਜ਼ਨ ਇਹ ਹੈ ਵੀ ਇਹ ਬੈਕ ਵਾਲੇ ਟਾਇਰਾਂ ਨੂੰ ਸਲਿਪ ਕਰਨ ਹੀ ਨਹੀਂ ਦਿੰਦਾ ਫਰੰਟ ਵਾਲੇ ਟਾਇਰ ਹੀ ਜ਼ੋਰ ਲਾ ਕੇ ਖਿੱਚੀ ਫਿਰਦੇ ਆ ਅਤੇ ਬੈਕ ਵਾਲੇ ਟਾਇਰਾਂ 'ਤੇ ਬਿਲਕੁਲ ਸਲਿਪੇਜ਼ ਨਹੀਂ ਹੁੰਦੀ ਇਸ ਕਰਕੇ ਇਹਨਾਂ ਦੀ ਘਸਾਈ ਘੱਟ ਜਾਂਦੀ ਹੈ ਇਹ ਵੀ ਇੱਕ ਖਰਚੇ ਬਚਣ ਵਾਲੀ ਗੱਲ ਹੋ ਜਾਂਦੀ ਹੈ ਅਤੇ ਵੱਡੇ ਟਾਇਰਾਂ ਦਾ ਜਿਹੜਾ ਖਰਚਾ ਹੈ ਉਹ ਬਹੁਤ ਜ਼ਿਆਦਾ ਹੈ ਇਹ ਮਹਿੰਗੇ ਹੁੰਦੇ ਆ ਇਹ ਫਿਰ ਵੀ ਅਜੇ ਸਸਤੇ ਹੁੰਦੇ ਆ ਬਾਕੀ ਜਿਹੜੀ ਇਹਦੀ ਆਵਾਜ਼ ਵਾਲੀ ਗੱਲ ਹੈ ਜਿਵੇਂ ਸਵਰਾਜ 855 ਉਹਦੀ ਆਵਾਜ਼ ਕਰਕੇ ਬੜਾ ਮਸ਼ਹੂਰ ਹੈ ਜਾਂ ਹੈ ਨਾ ਵੀ ਲੋਕਾਂ ਦੀ ਪਸੰਦ ਹੈ ਉਸ ਤਰੀਕੇ ਨਾਲ ਇਹਦੀ ਆਵਾਜ਼ ਵੀ ਬਹੁਤ ਸਿਰਾ ਹੈ ਹੁਣ ਤੁਹਾਨੂੰ ਸਟਾਰਟ ਕਰਕੇ ਦਿਖਾਉਣਾ ਮੈਂ ਬਾਕੀ ਤੁਸੀਂ ਇੰਜਨ ਦੀ ਜਿਹੜੀ ਚੱਕਰ ਲੈਣ ਦੀ ਸਪੀਡ ਉਹ ਦੇਖੋ
ਕਿ ਧੂੰਆਂ ਦਾ ਫੁੰਮਾ ਨਹੀਂ ਜਾਵਾਂ। ਜਿੰਨੇ ਮਰਜ਼ੀ ਇਹਨੂੰ ਲੋਡ 'ਤੇ ਲਾ ਲਓ, ਇਹ ਟਰੈਕਟਰ ਨੇ ਧੂੰਆਂ ਨਹੀਂ ਵਿਖਾਉਣਾ। ਇਹ ਤਾਂ ਇਹਦੀਆਂ ਖੂਬੀਆਂ ਹੋ ਗਈਆਂ ਦੋਸਤੋ। ਹੁਣ ਇਹਦੀ ਜਿਹੜੀਆਂ ਘਾਟਾਂ ਉਹ ਤੁਹਾਨੂੰ ਮੈਂ ਦੱਸਦਾ ਹੈ ਵੀ ਸਭ ਤੋਂ ਵੱਡੀ ਘਾਟ, ਹੋਰ ਕੋਈ ਬਹੁਤੀਆਂ ਵੈਸੇ ਘਾਟਾਂ ਇਹ 'ਚ ਹੈ ਨਹੀਂ। ਸਭ ਤੋਂ ਵੱਡੀ ਘਾਟ ਮੈਨੂੰ ਇਹਦੀ ਆ ਜਿਹੜੀ 4 ਪਹੀਏ ਵਾਲਾ ਗੇਅਰ ਹੈ ਨਾ, ਇਹਦੀ ਲੱਗੀ। ਇਹ ਬਹੁਤ ਟਾਈਟ ਪੈਂਦਾ। ਇੱਕ ਤਾਂ ਇਹਦੇ ਟਾਈਟ ਪੈਣ ਦਾ ਕਾਰਨ ਇਹਦਾ ਜਿਹੜਾ ਰਾਡ ਆ ਨਾ, ਉਹ ਬਿਲਕੁਲ ਇਹਦੇ ਥੱਲੇ ਦੀ ਆਉਂਦਾ, ਕ੍ਰੋਸ ਕਰਦਾ। ਅਤੇ ਜਦੋਂ ਵੀ ਕਿਤੇ ਘੱਟਾ ਮਿੱਟੀ ਵਿੱਚ ਪੈ ਜਾਂਦਾ ਤਾਂ ਉਹ ਥੋੜ੍ਹਾ ਟਾਈਟ ਹੋ ਜਾਂਦਾ, ਫਿਰ ਇਹ ਬਹੁਤ ਔਖਾ ਪੈਂਦਾ ਅਤੇ ਔਖਾ ਨਿਕਲਦਾ। ਇਹੀ ਕੰਪਨੀ ਨੂੰ ਥੋੜ੍ਹਾ ਸੁਧਾਰ ਕਰਨਾ ਚਾਹੀਦਾ। ਇੱਥੋਂ ਚੱਕ ਕੇ ਜਿਵੇਂ ਆਮ ਟਰੈਕਟਰਾਂ ਦੇ ਹੋਰ ਇੱਥੇ ਆ ਗਏ, ਇੱਥੇ ਕਰ ਦੇਣੇ ਚਾਹੀਦੇ, ਜਾਂ ਇੱਧਰ ਕਿਸੇ ਜਗ੍ਹਾ 'ਤੇ ਫਿੱਟ ਕਰ ਦੇਣ, ਜਾਂ ਇਸ ਟਾਈਪ ਦਾ ਲੀਵਰ ਲੱਗ ਜੇ ਤਾਂ ਫਿਰ ਇਹ ਥੋੜ੍ਹਾ ਸੌਖਾ ਪੈ ਜਾ ਕਰੇ। ਇਹ ਵੱਡੀ ਘਾਟ ਹੈ ਕੰਪਨੀ ਨੇ ਜਿਹੜੀ ਛੱਡੀ ਹੈ। ਅਤੇ ਬਾਕੀ ਆਲ ਓਵਰ ਠੀਕ ਹੈ। ਬ੍ਰੇਕ ਇਹਦੇ ਥੋੜ੍ਹੇ ਜਿਹੇ, ਜਦੋਂ ਆਪਾਂ ਕਿਤੇ ਕੱਦੂ ਵਗੈਰਾ 'ਚ ਵਾੜਦੇ ਹਾਂ ਤਾਂ ਇੱਥੇ ਦਿਖਾਈ ਥੱਲੇ ਬ੍ਰੇਕਾਂ ਦੇ ਰਾੜ ਵੀ ਜਿਹੜੇ ਥੱਲੇ ਦੀ ਕ੍ਰੋਸ ਕਰਦੇ ਆ। ਕਿਤੇ ਬਾਈ ਚਾਂਸ ਕੱਦੂ ਕਰਨਾ ਪੈ ਜੇ ਤਾਂ ਉਹਦੇ 'ਚ ਰੇਤਾ ਫਸ ਕੇ ਤਾਂ ਫਿਰ ਉਹ ਟਾਈਟ ਹੋ ਜਾਂਦੇ ਆ, ਫਿਰ ਲੱਗਣੋਂ ਵੀ ਹਟ ਜਾਂਦੇ ਆ। ਇਹ ਇੱਕ ਦੂਜੀ ਘਾਟ ਆ ਇਹ। ਅਤੇ ਇਹ ਹੈ ਕੰਮ ਥੋੜ੍ਹਾ ਜਿਹਾ ਗਰੀਸ ਵਗੈਰਾ ਕਰ ਦਈਏ ਤਾਂ ਫਿਰ ਠੀਕ ਹੋ ਜਾਂਦੇ ਆ, ਚੰਗੀ ਤਰ੍ਹਾਂ ਧੋਤਾ ਜਾਵੇ ਬਾਅਦ 'ਚ ਗਰੀਸ ਹੋ ਜਾਵੇ ਚੱਲ ਪੈਂਦੇ ਆ। ਪਰ ਇਹ ਹੋਣਾ ਨਹੀਂ ਚਾਹੀਦਾ, ਇਹਦਾ ਕੋਈ ਪੱਕਾ ਪਰਮਾਨੈਂਟ ਹੱਲ ਹੋਣਾ ਚਾਹੀਦਾ। ਇਹ ਕਿਸੇ ਤਰੀਕੇ ਨਾਲ ਸੀਲਡ ਹੋਣੇ ਚਾਹੀਦੇ ਆ ਤਾਂ ਕਿ ਇਹ ਸਮੱਸਿਆ ਆਵੇ ਹੀ ਨਾ। ਜਿਹੜੀ ਤੁਹਾਨੂੰ ਮੈਂ ਜਾਣਕਾਰੀ ਦਿੱਤੀ ਹੈ, 5 ਸਾਲ ਦਾ ਤਜਰਬਾ ਤੁਹਾਡੇ ਨਾਲ ਸਾਂਝਾ ਕੀਤਾ, ਉਹ ਤੁਹਾਨੂੰ ਕਿਵੇਂ ਲੱਗਿਆ ਉਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਟਰੈਕਟਰ ਬਹੁਤ ਬੰਬ ਹੈ, ਪੂਰੀ ਘੈਂਟ ਗੱਲਬਾਤ ਹੈ ਇਹਦੀ। ਅਤੇ ਸਰਵਿਸ ਦੀ ਤੁਹਾਨੂੰ ਮੈਂ ਇਮਾਨਦਾਰੀ ਨਾਲ ਗੱਲ ਦੱਸਾਂ ਤਾਂ ਸਰਵਿਸ ਇਹਨਾਂ ਦੀ ਮਾੜੀ ਹੈ, ਸਰਵਿਸ ਇਹਨਾਂ ਦੀ ਬਾਹਲੀ ਚੰਗੀ ਨਹੀਂ ਹੈ ਮਹਿੰਦਰਾ ਵਾਲਿਆਂ ਦੀ। ਅਤੇ ਕਈ ਵਾਰੀ ਇਹਨਾਂ ਨੂੰ ਕਹਿਣਾ ਪੈਂਦਾ ਜੇ ਕੋਈ ਛੋਟੀ ਮੋਟੀ ਕੰਪਲੇਂਟ ਹੋਵੇ ਜਾਂ ਕੋਈ ਅਸੈਸਰੀ ਲੈਣੀ ਹੋਵੇ ਤਾਂ ਕਈ ਕਈ ਮਹੀਨੇ ਲੰਘਾ ਦਿੰਦੇ ਆ। ਹਾਂਜੀ ਲਿਆਉਣੇ ਆ ਜੀ, ਸਮਾਨ ਆਉਂਦਾ ਜੀ, ਉਹ ਕਰਦਾ ਜੀ, ਇਹ ਕਰਦਾ ਜੀ, ਬਸ ਇਹ ਕਿਹਨਾਂ ਦਾ ਸੁਧਾਰ ਹੋ ਜਾਵੇ ਸਰਵਿਸ ਦਾ। ਅਤੇ ਬਾਕੀ ਆਲ ਇਨ ਆਲ ਟਰੈਕਟਰ ਕੋਈ ਕਮੀ ਨਹੀਂ, ਘੈਂਟ ਗੱਲਬਾਤ ਹੈ। ਠੀਕ ਹੈ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਨੂੰ ਜਾਣਕਾਰੀ ਕਿਵੇਂ ਲੱਗੀ ਕਮੈਂਟ ਕਰਕੇ ਦੱਸਿਓ ਜ਼ਰੂਰ।